ਕੋਟਾ ਬ੍ਰਹਿਮੰਡਾ ਦੇ ਠਾਕੁਰ ਜੁਗੋ ਜੁਗ ਅਟਲ ਵਾਲੀਏ ਕੁਲਾਲਮ ਤਖਤ ਚੌੜ ਦੇ ਮਾਲਕ ਬਾਣੀ ਦੇ ਬੋਹੇ ਕਲਯੁਗ ਦੇ ਜਹਾਜ਼ ਜਗਤ ਵਾਲੀ ਸਾਹਿਬੇ ਕਮਾਲ ਦਸਾਂ ਪਾਤਸ਼ਾਹੀਆਂ ਦੀ ਆਤਮਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ 'ਚ ਸਜੇ ਬੈਠੇ ਹੋ। ਰਸਨਾ ਪਵਿੱਤਰ ਕਰੋ, ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ, ਗਜਬਜ ਕੇ ਰੱਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲੇ ਕਿ ਮੈਂ ਆਪਣਾ ਕੋਈ ਮਜ਼ਬੂਤ ਪ੍ਰਾਰੰਭ ਕਰਾਂ, ਮੈਂ ਰਸਤੇ ਵਿੱਚ ਬੈਠੀਆਂ ਹੋਈਆਂ ਸੰਗਤਾਂ ਕੇ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਸਾਹਿਬ ਤੇ ਖਿਸਕਣ ਦੀ ਯਤਨ ਕਰੋ, ਬੜੇ ਧੰਨਵਾਦੀ ਹੋਵਾਂਗੇ। ਮੱਥਾ ਟੇਕਣ ਵਾਲੀਆਂ ਸੰਗਤਾਂ ਨੂੰ ਕੁਝ ਰੁਕਾਵਟ ਆ ਰਹੀ ਹੈ, ਸੋ ਬਹੁਤ ਬਹੁਤ ਧੰਨਵਾਦੀ ਹਾਂ ਸੰਗਤਾਂ ਦੇ। ਅੱਜ ਦੇ ਇਸ ਢਾਡੀ ਦਰਬਾਰ ਦੀ ਇਸ ਲੜੀ ਦੇ ਵਿੱਚ ਕੌਮ ਦੇ ਨਾਮਵਰ ਢਾਡੀਆਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਹੋਏ ਵਿਸ਼ਿਆਂ ਉੱਤੇ ਆਪ ਜੀ ਦੀਆਂ ਹਾਜ਼ਰੀਆਂ ਭਰਨੀਆਂ ਹਨ। ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਇਸ ਗੱਲ ਦਾ ਪ੍ਰਤੀਕ ਹੈ ਕਿ ਉਹਨਾਂ ਨੂੰ ਢਾਡੀ ਕਲਾ ਦੇ ਨਾਲ ਕਿਤਨਾ ਮੋਹ ਹੈ, ਆਪਣੇ ਗੁਰੂ ਦੇ ਨਾਲ ਕਿਤਨਾ ਮੋਹ ਹੈ, ਆਪਣੇ ਰਹਿਬਰ ਦੇ ਨਾਲ ਕਿਤਨਾ ਪਿਆਰ ਹੈ। ਸਮਾਂ ਬੜਾ ਸੰਕੋਚਵਾਂ ਹੈ, ਔਰ ਥੋੜੇ ਜਿਹੇ ਸਮੇਂ ਦੇ ਵਿੱਚ ਸਿੱਖ ਕੌਮ ਦੇ ਖੂਨ ਗਰੂਚੇ ਇਤਿਹਾਸ ਦੇ ਪੰਨਿਆਂ ਵਿੱਚੋਂ ਇੱਕ ਛੋਟੀ ਜਿਹੀ ਝਾਕੀ ਆਪਣੀ ਬੁੱਧੀ ਮੁਤਾਬਕ ਪੇਸ਼ ਕਰਨ ਦਾ ਯਤਨ ਕਰਾਂਗਾ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜਿਨ੍ਹਾਂ ਨੇ ਚਾਰ ਜੰਗ ਲੜੇ, ਲੇਕਿਨ ਉਹਨਾਂ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 14 ਜੰਗ ਲੜੇ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਰਹਿਬਰ ਪੀਰ ਪੈਗੰਬਰ ਵਲੀ ਔਲੀਆ ਚੜਨ ਲੱਗਾ, ਉਹਨੇ ਇੱਕ ਗੱਲ ਕਹੀ, ਕਿਆ
ਗੋਬਿੰਦ ਕੀ ਉਹ ਕੰਮ ਹੈ ਮੇਰੇ ਸਾਹਮਣੇ ਇੱਕ ਝਾਕੀ ਹੈ ਕੋਈ ਬਹੁਤ ਵੱਡਾ ਕਿਲਾ ਨਹੀਂ ਇੱਕ ਕੱਚੀ ਹਵੇਲੀ ਜਿਸ ਦਾ ਮਾਲਕ ਹੈ ਜ਼ਿਮੀਂਦਾਰ ਖੁਦੀ ਚੰਦ ਆਪਣੇ ਬੋਝਾਂ ਵਿੱਚ ਆਰਾਮ ਕਰ ਰਹੇ ਨੇ ਰਾਤ ਹੋਈ ਹੈ
ਮਹਾਰਾਜ ਆਗਿਆ ਦਿਓ, ਹੁਣ ਮੈਦਾਨੀ ਜੰਗ ਵਿੱਚ ਦੋ ਦੋ ਹੱਥ ਕੀਤੇ ਜਾਣ। ਮਹਾਰਾਜ ਕਹਿਣਗੇ ਆਗਿਆ ਹੈ, ਖੁੱਲ ਗਿਆ ਹਵੇਲੀ ਦਾ ਦਰਵਾਜ਼ਾ। ਭਾਈ ਹਿੰਮਤ ਸਿੰਘ ਜੀ ਆਦੀ ਬਹਾਦਰੀ ਦੇ ਨਾਲ ਲੜੇ, ਲੜਦੇ ਲੜਦੇ ਸ਼ਹੀਦ ਹੋ ਕੇ ਡਿੱਗ ਪਏ। ਜਦੋਂ ਭਾਈ ਹਿੰਮਤ ਸਿੰਘ ਜੀ ਦੀ ਲਾਸ਼ ਡਿੱਗੀ, ਸਾਹ ਦਾਦਾ ਜੀਤ ਸਿੰਘ ਛਾਲ ਮਾਰ ਕੇ ਬਿਗੜ
ਜੀ ਦੀ ਲੱਤ ਜੀ ਤਾਂ ਦਿਲਹਾਰ ਸਿੰਘ ਵੀ ਪਿੰਡਾਂ ਦੇ ਸਾਹਮਣੇ ਆ ਗਿਆ। ਮੇਰੇ ਕਲਗੀ ਪਾਤਸ਼ਾਹ ਦਾ ਜਿਗਰਾ ਵੇਖੋ, ਚਾਰ ਪੁੱਤਰ ਨੇ, ਦੋ ਸਰਸਾ ਨਦੀ ਦੇ ਕੰਢੇ ਤੇ ਵਿਛੜ ਗਏ ਨੇ, ਰੱਬ ਜਾਣੇ ਕਿੱਧਰ ਗਏ। ਦਸ਼ਰਥ ਨੂੰ ਪਤਾ ਲੱਗਾ ਮੇਰੇ ਪੁੱਤਰ ਰਾਮ ਚੰਦਰ ਨੂੰ 14 ਸਾਲ ਦਾ ਵਨਵਾਸ ਹੋ ਗਿਆ ਹੈ, ਮਹਿਲਾਂ ਤੋਂ ਡਿੱਗ ਕੇ ਆਪਣੀ ਜਾਨ ਦੇ ਦਿੱਤੀ। ਦਸ਼ਰਥ ਮਹਿਲ ਤੋਂ ਡਿੱਗ ਮੋਇਆ, ਲੱਭੇ ਅੱਖਾਂ ਦੀ ਜਦੋਂ ਸੰਤਾਨ ਹੋ ਗਈ, ਤਾਂ ਸੈਨ ਸੁਣਿਆ ਜਦੋਂ ਪੁੱਤ ਮੋਇਆ, ਰਾਜ ਬੋਲਣੋਂ ਬੰਦ ਜ਼ੁਬਾਨ ਹੋ ਗਈ। ਰੋਕੋ, ਲੜਦੇ
ਵਰਿਆਈ ਇਸ ਪੰਥ ਦੇ ਹੁਕਮ ਵਿੱਚ ਕੋਈ ਹੁਕਮ ਇਲਾਹੀ ਐਨੀ ਕਹਿ ਕੇ ਪਾਤਸ਼ਾਹ ਛੱਡਿਆ ਜੈਕਾਰਾ ਥਰ ਥਰ ਕੰਬਿਆ ਦੁਸ਼ਮਣ ਦਾ ਸਾਰਾ ਨਿਕਲੇ ਸੱਚੇ ਪਾਤਸ਼ਾਹ ਫਿਰ ਤੇਗ ਵਿਖਾ ਕੇ ਉਹ ਚੱਲਿਆ ਗੁਰੂ ਗੋਬਿੰਦ ਸਿੰਘ ਕੋਈ ਹਮਲ ਆ ਕੇ ਇੱਕ ਤਖਤਾ ਤਾਜਾ ਨਾ ਮਾਲ ਪੰਜਾਂ ਪਿਆਰਿਆਂ ਦੇ ਹੁਕਮ ਨਾਲ ਚਮਕੌਰ ਦੀ ਹਵੇਲੀ ਛੱਡ ਕੇ ਇਹੋ ਜਾ ਰਿਹਾ ਲੈ ਕੇ ਤਨ ਸਿਧਾਨੂ ਨਾਰੇ
ਮਹਾਰਾਜ ਆਓ ਸਾਰੀਆਂ ਭੈਣਾਂ ਸਾਰੇ ਵੀਰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਚਖਾਓ ਸਿਰ ਤੇ ਖਟਕ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।